ਮੈਂ ਹੁਣ ਵਿਦਾ ਹੁੰਦਾ ਹਾਂ ਮੇਰੀ ਦੋਸਤ, ਮੈਂ ਹੁਣ ਵਿਦਾ ਹੁੰਦਾ ਹਾਂ। ਮੈਂ ਇੱਕ ਕਵਿਤਾ ਲਿਖਣੀ ਚਾਹੀ ਸੀ, ਤੂੰ ਜਿਸ ਨੂੰ ਸਾਰੀ ਉਮਰ ਪੜ੍ਹਦੀ ਰਹਿ ਸਕਦੀ। ਉਸ ਕਵਿਤਾ ਵਿੱਚ ਮਹਿਕਦੇ ਹੋਏ ਧਣੀਏ ਦਾ ਜ਼ਿਕਰ ਹੋਣਾ ਸੀ, ਕਮਾਦਾਂ ਦੀ ਸਰਸਰਾਹਟ ਦਾ ਜ਼ਿਕਰ ਹੋਣਾ ਸੀ ਅਤੇ ਗੰਦਲਾਂ ਦੀ ਨਾਜ਼ੁਕ ਸ਼ੋਖੀ ਦਾ ਜ਼ਿਕਰ ਹੋਣਾ ਸੀ। ਉਸ ਕਵਿਤਾ ਵਿੱਚ ਰੁੱਖਾਂ ਉੱਤੇ ਚੋਂਦੀਆਂ ਧੁੰਦਾਂ ਅਤੇ ਬਾਲਟੀ ਵਿੱਚ ਚੋਏ ਦੁੱਧ ਅਤੇ ਗਾਉਂਦੀਆਂ ਝੱਗਾਂ ਦਾ ਜ਼ਿਕਰ ਹੋਣਾ ਸੀ ਅਤੇ ਜੋ ਵੀ ਹੋਰ ਮੈਂ ਤੇਰੇ ਜਿਸਮ ਵਿੱਚੋਂ ਤੱਕਿਆ ਉਹ ਸਾਰੇ ਕਾਸੇ ਦਾ ਜ਼ਿਕਰ ਹੋਣਾ ਸੀ। ਉਸ ਕਵਿਤਾ ਵਿੱਚ ਮੇਰੇ ਹੱਥਾਂ ਉੱਤੇ ਰਟਣਾ ਨੇ ਮੁਸਕਰਾਉਣਾ ਸੀ ਅਤੇ ਮੇਰੇ ਪੱਟਾਂ ਦੀਆਂ ਮੱਛਲੀਆਂ ਨੇ ਤੈਰਨਾ ਸੀ ਅਤੇ ਮੇਰੇ ਹਿੱਕ ਦੇ ਬਾਲਾਂ 'ਚ ਨਿੱਘ ਦੀਆਂ ਲਪਟਾਂ ਉੱਠਣੀਆਂ ਸੀ। ਉਸ ਕਵਿਤਾ ਵਿੱਚ ਤੇਰੇ ਲਈ, ਮੇਰੇ ਲਈ ਅਤੇ ਜ਼ਿੰਦਗੀ ਦੇ ਸਾਰੇ ਸਾਕਾਂ ਲਈ ਬਹੁਤ ਕੁਛ ਹੋਣਾ ਸੀ ਮੇਰੀ ਦੋਸਤ, ਪਰ ਬੜਾ ਹੀ ਬੇਸਵਾਦਾ ਹੈ ਦੁਨੀਆ ਦੇ ਉਲਝੇ ਹੋਏ ਨਕਸ਼ੇ ਨਾਲ ਉਲਝਣਾ। ਅਤੇ ਜੇ ਮੈਂ ਲਿਖ ਵੀ ਦਿੰਦਾ ਉਹ ਸ਼ਗਨਾਂ ਵਰੀ ਕਵਿਤਾ ਤਾਂ ਉਸਨੇ ਉਂਝ ਹੀ ਦਮ ਤੋੜ ਦੇਣਾ ਸੀ। ਤੈਨੂੰ ਤਾਂ ਮੈਨੂੰ ਛਾਤੀ ਉੱਤੇ ਬਿਲਕਤਾ ਛੱਡ ਕੇ ਮੇਰੀ ਦੋਸਤ ਕਵਿਤਾ ਬਹੁਤ ਹੀ ਨਿਸੱਤੀ ਹੋ ਗਈ ਹੈ ਅਤੇ ਹੁਣ ਹਰ ਤਰ੍ਹਾਂ ਦੀ ਕਵਿਤਾ ਤੋਂ ਪਹਿਲੇ ਹਥਿਆਰਾਂ ਨਾਲ ਯੁੱਧ ਕਰਨਾ ਜ਼ਰੂਰੀ ਹੋ ਗਿਆ ਹੈ। ਯੁੱਧ ਵਿੱਚ ਚੀਜ਼ ਨੂੰ ਬੜੀ ਸੌਖੀ ਤਰ੍ਹਾਂ ਸਮਝ ਲਿਆ ਜਾਂਦਾ ਹੈ, ਸੋ ਮੈਂ ਐਸਾ ਕੁਛ ਵੀ ਨਹੀਂ ਕੀਤਾ। ਤੈਨੂੰ ਤੇਰੇ ਮੇਰੇ ਵਿਹੜੇ ਵਿੱਚ ਬੱਚੇ ਖੜਾ ਸਕਣ ਦੀ ਖੁਆਇਸ਼ ਨੂੰ ਅਤੇ ਯੁੱਧ ਦੀ ਸਮਰੱਥਾ ਨੂੰ ਇੱਕੋ ਕਤਾਰ ਵਿੱਚ ਖੜਾ ਕਰਨਾ ਮੇਰੇ ਲਈ ਸੰਭਵ ਨਹੀਂ ਹੈ ਅਤੇ ਮੈਂ ਹੁਣ ਵਿਦਾ ਹੁੰਦਾ ਹਾਂ ਮੇਰੀ ਦੋਸਤ, ਮੈਂ ਹੁਣ ਵਿਦਾ ਹੁੰਦਾ ਹਾਂ। ਇਹ ਸਾਨੂੰ ਯਾਦ ਰੱਖਣਾ ਪਵੇਗਾ ਕਿਉਂਕਿ ਜਦੋਂ ਦਿਲ ਦੀਆਂ ਜੇਬਾਂ ਵਿੱਚ ਕੁਛ ਨਹੀਂ ਹੁੰਦਾ ਯਾਦ ਕਰਨਾ ਬੜਾ ਹੀ ਸੁਖਾਵਾਂ ਲੱਗਦਾ ਹੈ। ਮੈਂ ਇਸ ਵਿਦਾਈ ਦੀ ਕੜੀ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਸਾਰੀਆਂ ਹਸੀਨ ਚੀਜ਼ਾਂ ਦਾ ਜੋ ਸਾਡੀਆਂ ਮਿਲਣੀਆਂ 'ਤੇ ਤੰਬੂ ਵਾਂਗ ਤਣਦੀਆਂ ਰਹੀਆਂ ਅਤੇ ਉਹਨਾਂ ਆਮ ਥਾਵਾਂ ਦਾ ਜੋ ਸਾਡੇ ਮਿਲਣ 'ਤੇ ਹੋਰ ਵੀ ਹਸੀਨ ਹੋ ਗਈਆਂ। ਮੈਂ ਧੰਨਵਾਦ ਕਰਦਾ ਹਾਂ ਆਪਣੇ ਸਿਰ 'ਤੇ ਠਹਿਰ ਜਾਣ ਵਾਲੀ ਠੰਡੀ ਹਵਾ ਦਾ ਜੋ ਮੇਰਾ ਚਿੱਤ ਲਾਈ ਰੱਖਦੀ ਤੇਰੀਆਂ ਉਡੀਕ ਕਰਦੀਆਂ, ਆੜ ਉੱਤੇ ਉੱਗੇ ਰੇਸ਼ਮੀ ਘਾਹ ਦਾ ਜੋ ਤੇਰੀ ਤੋਰ ਅੱਗੇ ਸਦਾ ਵਿੱਚ ਵਿਛ ਗਿਆ, ਜਵਾਨ ਹੋਈਆਂ ਕਣਕਾਂ ਦਾ ਜੋ ਸਾਨੂੰ ਬੈਠਿਆਂ ਨਾ ਸਹੀ ਲੇਟਿਆਂ ਤਾਂ ਤੱਕਦੀਆਂ ਰਹੀਆਂ। ਮੈਂ ਧੰਨਵਾਦ ਕਰਨਾ ਚਾਹੁੰਦਾ ਸਰੋਂ ਦੀਆਂ ਨਿੱਕੀਆਂ ਫੁੱਲਾਂ ਦਾ ਜਿੰਨਾ ਮੈਨੂੰ ਕਈ ਵਾਰ ਬਖਸ਼ਿਆ ਮੌਕਾ ਪਰਾ ਕੇਸਰ ਤੇਰੀਆਂ ਜ਼ੁਲਫਾਂ ਵਿੱਚੋਂ ਚਾੜਨ ਦਾ। ਮੈਂ ਮਨੁੱਖ ਹਾਂ ਬਹੁਤ ਕੁਛ ਨਿੱਕਾ ਨਿੱਕਾ ਜੋੜ ਕੇ ਬਣਿਆ ਹਾਂ ਅਤੇ ਉਹਨਾਂ ਸਾਰੀਆਂ ਚੀਜ਼ਾਂ ਲਈ ਜਿਨ੍ਹਾਂ ਮੈਨੂੰ ਖਿੰਡਣ ਜਾਣ ਤੋਂ ਬਚਾਈ ਰੱਖਿਆ ਮੇਰੇ ਕੋਲ ਬਹੁਤ ਸ਼ੁਕਰਾਨਾ ਹੈ। ਮੈਂ ਧੰਨਵਾਦ ਕਰਦਾ ਹਾਂ। ਪਿਆਰ ਕਰਨਾ ਬੜਾ ਹੀ ਸਹਿਜ ਹੈ, ਜਿਵੇਂ ਕਿ
ਜ਼ੁਲਮ ਨੂੰ ਸਹਾਰਦਿਆਂ ਹੋਇਆਂ ਆਪਣੇ ਆਪ ਨੂੰ ਲੜਾਈ ਲਈ ਤਿਆਰ ਕਰਨਾ, ਜਾਂ ਜਿਸੇ ਗੁਪਤਵਾਸ ਵਿੱਚ ਵੱਜੀ ਹੋਈ ਗੋਲੀ ਤੋਂ ਕਿਸੇ ਸ਼ਨ ਅੰਦਰ ਪੈ ਕੇ ਜ਼ਖਮ ਦੀ ਭਰ ਜਾਣ ਦੀ ਕੋਈ ਕਲਪਨਾ ਕਰੇ। ਪਿਆਰ ਕਰਨਾ ਅਤੇ ਲੜ ਸਕਣਾ, ਜੀਣ ਅਤੇ ਇਮਾਨ ਲਿਆਉਣਾ ਮੇਰੀ ਦੋਸਤ, ਇਹੋ ਹੁੰਦਾ ਹੈ। ਬਾਰੂਦ ਵਾਂਗ ਪੜ ਸਕਣਾ ਅਤੇ ਚੂਹਾ ਕੋਟਾਂ ਅੰਦਰ ਗੂੰਜ ਜਾਣਾ, ਜੀਣ ਦਾ ਇਹੋ ਹੀ ਸਲੀਕਾ ਹੁੰਦਾ ਹੈ। ਪਿਆਰ ਕਰਨਾ ਅਤੇ ਜੀਣਾ ਉਹਨਾਂ ਨੂੰ ਕਦੇ ਨਹੀਂ ਆਉਂਦਾ ਜਿਨ੍ਹਾਂ ਨੂੰ ਜ਼ਿੰਦਗੀ ਨੇ ਬਾਣੀਏ ਬਣਾ ਦਿੱਤਾ। ਜਿਸਮਾਂ ਦਾ ਰਿਸ਼ਤਾ ਸਮਝਣਾ, ਖੁਸ਼ੀ ਅਤੇ ਨਫ਼ਰਤ ਦੇ ਵਿੱਚ ਕਦੇ ਲੀਕ ਨਾ ਖਿੱਚਣਾ, ਜ਼ਿੰਦਗੀ ਦੇ ਫੈਲੇ ਹੋਏ ਆਕਾਰ 'ਤੇ ਫਿਦਾ ਹੋਣਾ, ਜੇਹਨ ਨੂੰ ਚੀਰ ਕੇ ਮਿਲਣਾ ਅਤੇ ਫਿਦਾ ਹੋਣਾ ਬੜਾ ਸੂਰਮ ਗਤੀ ਦਾ ਕੰਮ ਹੁੰਦਾ ਹੈ। ਮੇਰੀ ਦੋਸਤ, ਮੈਂ ਹੁਣ ਵਿਦਾ ਹੁੰਦਾ, ਤੂੰ ਭੁੱਲ ਜਾਵੀਂ ਮੈਂ ਤੈਨੂੰ ਕਿਸ ਤਰ੍ਹਾਂ ਚਿਮਣਾ ਅੰਦਰ ਪਾਲ ਕੇ ਜਵਾਨ ਕੀਤਾ, ਕਿ ਮੇਰੀਆਂ ਨਜ਼ਰਾਂ ਨੇ ਕੀ ਕੁਛ ਨਹੀਂ ਕੀਤਾ ਤੇਰੇ ਨਕਸ਼ਾਂ ਦੀ ਤਾਰ ਬੰਨਣ ਵਿੱਚ, ਕਿ ਮੇਰੇ ਚੁੰਮਣਾ ਨੇ ਕਿੰਨਾ ਖੂਬਸੂਰਤ ਕਰ ਦਿੱਤਾ ਤੇਰਾ ਚਿਹਰਾ, ਕਿ ਮੇਰੀਆਂ ਜੱਫੀਆਂ ਨੇ ਤੇਰਾ ਮੇਮ ਬੜਕਾ ਪਿੰਡਾ ਕਿੰਜ ਸਾਂਚੇ ਵਿੱਚ ਟਾਲਿਆ। ਤੂੰ ਇਹ ਸਾਰਾ ਹੀ ਕੁਛ ਭੁੱਲ ਜਾਈ ਮੇਰੀ ਦੋਸਤ, ਸਿਵਾਏ ਇਸ ਤੋਂ ਕਿ ਮੈਨੂੰ ਜੀਣ ਦੀ ਬਹੁਤ ਲੋਚਾ ਸੀ, ਕਿ ਮੈਂ ਗਲੇ ਪੀ ਕੇ ਜ਼ਿੰਦਗੀ ਵਿੱਚ ਡੁੱਬਣਾ ਚਾਹੁੰਦਾ ਸੀ। ਮੇਰੇ ਵੀ ਹਿੱਸੇ ਦਾ ਜੀ ਲੈਣਾ ਮੇਰੀ ਦੋਸਤ, ਮੇਰੇ ਵੀ ਹਿੱਸੇ ਦਾ ਜੀ ਲੈਣਾ, ਅਤੇ ਮੈਂ ਹੁਣ ਵਿਦਾ ਹੁੰਦਾ ਹਾਂ, ਮੈਂ ਹੁਣ ਵਿਦਾ ਹੁੰਦਾ ਹਾਂ, ਮੈਂ ਹੁਣ ਵਿਦਾ ਹੁੰਦਾ ਹਾਂ।